Assalamu alaikum ji, main toda apna host baba ji, Save Historical Places of Pakistan, Save Gurdwaras and Temples of Pakistan, Khalsa Raj, Footsteps in Pakistan aur Khore Sach Santali de. ਖੋਰੀਆਂ ਯਾਦਾਂ ਜਿਹੜੀਆਂ ਨੇ ਜਿਸਨੂੰ ਵੀ ਪੁੱਛੋ ਪੰਜਾਬੀ ਨੂੰ ਜਿਹੜਾ 47 ਦੇ ਵਿੱਚ ਈਸਟ ਤੋਂ ਪੰਜਾਬ ਔਰ ਵੈਸਟ ਤੋਂ ਈਸਟ ਵਾਲੇ ਪਾਸੇ ਗਿਆ ਉਹਦੀਆਂ ਯਾਦਾਂ ਜਿਹੜੀਆਂ ਨੇ ਬਹੁਤ ਹੀ ਖੋਰੀਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਈ ਹੈ ਆਪਣਾ ਆਪਣਾ ਘਰ ਛੱਡਣ ਦੀ ਆਪਣੀ ਆਪਣੀ ਮਿੱਟੀ ਛੱਡਣ ਦੀ ਕੀ ਪੀੜ ਹੈ ਕਿਸ ਤਰ੍ਹਾਂ ਪੀੜ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਐਸੇ ਐਸੇ ਮੈਸੇਜ ਆਉਂਦੇ ਨੇ ਐਸੇ ਐਸੇ ਵੀਡੀਓ ਕਾਲਸ ਜਾਂ ਐਸੇ ਐਸੇ ਆਡੀਓ ਕਾਲਸ ਮੈਨੂੰ ਰਿਸੀਵ ਹੁੰਦੀਆਂ ਨੇ ਕਈ ਵਾਰੀ ਮੇਰਾ ਰਾਤੀ ਸੌਣਾ ਵੀ ਮੁਸ਼ਕਿਲ ਹੋ ਜਾਂਦਾ ਹੈ ਕਿ ਪਲੀਜ਼ ਸਾਡਾ ਪਿੰਡ ਦਿਖਾ ਦਿਓ ਪਲੀਜ਼ ਸਾਡੇ ਪੁਰਖਾਂ ਦੀ ਮਿੱਟੀ ਦਿਖਾ ਦਿਓ ਇੰਨੇ ਵਰੇ ਤੁਸੀਂ ਨਹੀਂ ਦੇਖ ਰਹੇ ਕਿਸੇ ਦੇ ਸਾਹ ਅਟਕੇ ਹੋਏ ਨੇ ਕੋਈ ਬੇਬੇ ਜੀ 93 ਸਾਲ ਦੀ ਉਮਰ ਦੇ ਵਿੱਚ ਆਪਣੀ ਮਿੱਟੀ ਨਹੀਂ ਵੇਖਣਾ ਚਾਹੁੰਦੇ ਨੇ ਕੋਈ 100 ਸਾਲ ਦੇ ਬਜ਼ੁਰਗ ਨੇ ਉਹ ਵੀ ਆਪਣਾ ਪਿੰਡ ਦੇਖਣਾ ਚਾਹੁੰਦੇ ਨੇ ਐਸੇ ਤਰ੍ਹਾਂ ਹੀ ਮੇਰੇ ਦੋਸਤ ਨਵਦੀਪ ਸਿੰਘ ਗਿੱਲ ਜੀ ਜਿਹੜੇ ਕਿ ਬਿਲੋਂਗ ਕਰਦੇ ਸਨ ਹਰਿਆਣਾ ਤੋਂ ਲੇਕਿਨ ਜਿਸ ਜਗ੍ਹਾ 'ਤੇ ਬੈਠਾ ਵਾਂ ਜਿਸ ਜਗ੍ਹਾ 'ਤੇ ਮੈਂ ਬਜ਼ੁਰਗਾਂ ਨਾਲ ਬੈਠਾ ਵਾਂ ਇਸ ਪਿੰਡ ਦਾ ਨਾਮ ਹੈ ਨਿਦੋਕੇ ਨਿਦੋਕੇ ਅਗਰ ਤੁਸੀਂ ਲਾਹੌਰ ਤੋਂ ਨਾਰੋਵਾਲ ਰੋਡ ਦੇ ਉੱਤੇ ਆਉਂਦੇ ਹੋ ਬੁੱਢਾ ਟੋਲਾ ਇੱਕ ਮੇਨ ਸਟੋਪ ਆਉਂਦਾ ਹੈ ਨਾਰੰਗ ਮੰਡੀ ਤੋਂ ਬਾਅਦ ਅਗਰ ਤੁਸੀਂ ਉੱਥੋਂ  2.5 ਤੋਂ 3 ਕਿਲੋਮੀਟਰ ਅਗਰ ਤੁਸੀਂ ਅੰਦਰ ਆਵੋ ਤਾਂ ਤੁਹਾਨੂੰ ਪਿੰਡ ਨਿਦੋਕੇ ਮਿਲਦਾ ਹੈ ਇੱਥੇ ਦੇ ਵੀਰ ਨਵਦੀਪ ਸਿੰਘ ਗਿੱਲ ਜੀ ਔਰ ਉਹਨਾਂ ਦੇ ਫਾਦਰ ਜਸਵੰਤ ਸਿੰਘ ਗਿੱਲ ਜੀ ਜਿਹੜੇ ਕਿ 47 ਸਮੇਂ ਤਕਰੀਬਨ 4 ਸਾਲ ਦੀ ਉਹਨਾਂ ਦੀ ਉਮਰ ਸੀ ਔਰ ਉਹਨਾਂ ਦੇ ਫਾਦਰ ਦਾ ਨਾਮ ਸੀ ਸਰਦਾਰ ਬੇਲਾ ਸਿੰਘ ਔਰ ਸਰਦਾਰ ਬੇਲਾ ਸਿੰਘ ਇੱਥੇ ਚੰਗੇ ਮੋਟੀਆਂ ਸਾਮੀਆਂ ਦੇ ਵਿੱਚੋਂ ਸਨ ਜਿਨ੍ਹਾਂ ਨੂੰ ਤੁਸੀਂ ਸਮਝ ਲਓ ਕਿ 40 ਵਿਘਾ ਜ਼ਮੀਨ ਜਿਹੜੀ ਆ ਉਸ ਵੇਲੇ 47 ਤੋਂ ਪਹਿਲੇ ਬਹੁਤ ਜ਼ਮੀਨ ਹੁੰਦੀ ਸੀ ਠੀਕ ਹੈ ਜੀ ਔਰ ਅੱਗੋਂ ਫਿਰ ਉਹਨਾਂ ਦੇ ਜਿਹੜੇ ਭੈਣ ਭਾਈ ਸਨ ਉਹਨਾਂ ਦੀ ਵੀ ਜਨਮ ਭੂਮੀ ਇਹੀ ਜਗ੍ਹਾ ਇਹੀ ਮਿੱਟੀ ਹੈ ਮੇਰੇ ਨਾਲ ਨੇ ਅੱਜ ਬਜ਼ੁਰਗ ਤੁਸੀਂ ਨਾਮ ਦੱਸੋ ਆਪਣਾ ਮੁਹੰਮਦ ਸ਼ਫੀ ਮੁਹੰਮਦ ਸ਼ਫੀ ਇਹਨਾਂ ਦਾ ਨਾਮ ਹੈ ਅਤੇ ਕਰਮਦੀਨ ਦਾ ਪੁੱਤਰ ਕਰਮਦੀਨ ਦੇ ਬੇਟੇ ਨੇ ਹੈ ਰੋਜ਼ਾ ਰੱਖਿਆ ਹੈ ਅਤੇ ਆਵਾਜ਼ ਜਿਹੜੀ ਹੈ ਸਾਰੇ ਜਾਣਦੇ ਨੇ ਜੀ ਅਤੇ ਤੁਸੀਂ ਤੁਸੀਂ ਇਹਨਾਂ ਭੂਰੇ ਵਾਲਾ ਜਿਹੜੀ ਫੈਮਿਲੀ ਸੀ ਹਾਂਜੀ ਭੂਰੇ ਵਾਲਾ ਪੂਰਾ ਖਾਨਦਾਨ ਸੀ ਇਹਨਾਂ ਦੇ ਬਾਰੇ ਤੁਸੀਂ ਕੀ ਜਾਣਦੇ ਹੋ ਬੜੇ ਨੇਕ ਸਾਡੇ ਪਿੰਡ ਦੇ ਸਿੱਖ ਜਿੰਨੇ ਹੈ ਨੇਕ ਬੜੇ ਕਿਸੇ ਨੂੰ ਦੁੱਖ ਨਹੀਂ ਦੇਣਾ ਕਿਸੇ ਦਾ ਗੱਲ ਬਾਤ ਕੋਈ ਕਰਨੀ ਨਹੀਂ ਭੈਣ ਭਰਾਵਾਂ ਦੇ ਨੰਗੀਆ ਦਾਰੇ ਦੇ ਵਿੱਚ ਹੁੰਦੇ ਸੀ ਦੁਪਹਿਰ ਨੂੰ 12 ਵਜੇ ਸਾਰੇ ਸਿੱਖ ਵੀ ਅਤੇ ਮੁਸਲਮਾਨ ਵੀ ਉਸ ਪਾਸੇ ਧੀਆਂ ਭੈਣਾਂ ਹੁੰਦੀਆਂ ਸਨ ਅਤੇ ਸਲੂਕ ਮੁਹੰਮਦ ਬੜਾ ਕਰਤਾਰ ਸਿੰਘ ਹੁੰਦਾ ਸੀ ਕਰਤਾਰ ਸਿੰਘ ਜਾ ਵੇਲੀ ਅੱਛਾ ਦਾਰੇ ਦੇ ਨਾਲ ਜੀ ਜੀ ਕਰਤਾਰ ਸਿੰਘ ਅਤੇ ਪ੍ਰਤਾਪ ਸਿੰਘ ਹੁੰਦਾ ਸੀ ਉਹ ਛੋਟੇ ਛੋਟੇ ਉਹਨੂੰ ਪ੍ਰਤਾਪ ਸਿੰਘ ਨੂੰ ਛੋਟੇ ਨੂੰ ਵੇਖਿਆ ਰਾਜ ਸਿੰਘ ਨੇ ਆਹ ਵੇਖਿਆ ਅਤੇ ਉਹਨਾਂ ਦੀ ਵੇਲੀ ਪਰਲੇ ਪਾਸੇ ਨਾਲੀ ਛੱਪੜ ਅਤੇ ਤੁਹਾਡਾ ਇਹਨਾਂ ਦੇ ਵਿੱਚ ਬੇਲੀ ਕਿਹੜਾ ਸੀ ਧਿਆਨ ਸਿੰਘ ਸੀ ਅਰਮਾਨ ਸੀ ਜਾਂ ਗੁਰਦਿਆਲ ਸਿੰਘ ਸੀ ਮੁੰਡਾ ਅੱਛਾ ਬੇਲੀ ਉਹ ਵਿਚਾਰਾ ਇੱਥੇ ਫੌਤ ਨਾ ਉੱਥੇ ਜਾ ਕੇ ਫੌਤ ਹੋਇਆ ਹਾਂਜੀ ਉਹਦੀ ਜਿਹੜੀ ਸੀ ਨਾ ਚਾਚੀ ਉਹ ਸੀ ਬਾਲੋ ਅੱਛਾ ਹਾਂਜੀ ਬਾਲੋ ਸਹੀ ਬਾਲਕੌਰ ਲੁਗੜਾਂ ਦੀ ਇਹਨਾਂ ਲੁਗੜਾਂ ਬਾਲਕੌਰ ਬੜੀ ਚੰਗੀ ਸੀ ਉਹ ਅੱਛਾ ਨਾਲ ਨਾਲ ਸਾਰੇ ਘਰ ਜਿਹੜੇ ਸਨ ਹੁਣ ਦੱਸ ਰਹੇ ਨੇ ਕਿ ਉਸ ਵੇਲੇ ਸਾਡੇ ਘਰ ਕੱਚੇ ਸਨ ਪੱਕੇ ਨਹੀਂ ਸਨ ਉਹਨਾਂ ਨੇ ਦੱਸਿਆ ਨਹੀਂ ਉਹਨਾਂ ਦੇ ਘਰ ਜਿਹੜੇ ਸਨ ਉੱਥੇ ਚਵਾਰਾ ਵੀ ਸੀ ਨਾ ਇੱਜੇ ਤੇ ਉਹ ਪਰਦੇ ਤੇ ਬਣਿਆ ਅੱਛਾ ਜਿਹੜਾ ਤੁਹਾਡੇ ਕੋਲ ਪਈ ਉਹਦੇ ਤੇ ਉੱਤੇ ਚਵਾਰਾ ਸੀ ਬਣਿਆ ਕੱਚਾ ਹੀ ਸੀ ਅਗਲੇ ਪਾਸੇ ਲੱਕੜੀ ਸ਼ੱਕੜੀ ਲੱਗਦੀ ਸੀ ਅਤੇ ਬਜ਼ੁਰਗੋ ਤੁਹਾਨੂੰ ਕੀ 47 ਤੋਂ ਪਹਿਲੇ ਜਿਹੜਾ ਵੇਲਾ ਸੀ ਤੁਹਾਨੂੰ ਇੱਥੇ ਹੀ ਉਂਝ ਹੀ ਸਾਰਾ ਕੁਛ ਨਜ਼ਰ ਆਉਂਦਾ ਯਾਦ ਆਉਂਦਾ ਆਪਣਾ ਬਚਪਨ ਦਾ ਸਾਰੇ ਯਾਰ ਬੇਲੀ ਜਦੋਂ ਤੁਸੀਂ ਸਾਰੇ ਰਲ ਕੇ ਬੈਠਦੇ ਸੀ ਸੰਤ ਰਾਮ ਰਾਜਾ ਹੁੰਦਾ ਸੀ ਕੌੜੀ ਖੇਬੜੀ ਖੇਡ ਹੁੰਦਾ ਸੀ ਇੱਥੋਂ ਖੇਡ ਕੇ ਵਸਾਵਾ ਸਿੰਘ ਕੌੜੀ ਖੇਡਦਾ ਹਾਂਜੀ ਰਤਨ ਸੀ ਚੂਰ ਜੀ ਜੀ ਮੇਰਾ ਬੇਟੀ ਭਰਾ ਬਣਿਆ ਛੋਟਾ ਰਤਨ ਅੱਛਾ ਪਤਾ ਨਹੀਂ ਉਹ ਦੱਸਿਆ ਕਿ ਸਾਰੇ ਗੁਰਦਾਸਪੁਰ ਚਲੇ ਗਏ ਗੁਰਦਾਸਪੁਰ ਦੇ ਲਾਗੇ ਲਾਗੇ ਇਲਾਕਿਆਂ ਦੇ ਵਿੱਚ ਜਾ ਕੇ ਵਸੇ ਨੇ ਅਤੇ ਫਿਰ ਸਰਦਾਰ ਬੇਲਾ ਸਿੰਘ ਦੇ ਜਿਹੜੇ ਬੱਚੇ ਨੇ ਉਹ ਸਾਰੇ ਜਾ ਕੇ ਵਸੇ ਨੇ ਹਰਿਆਣੇ ਇੱਕ ਖਰੇ ਫੌਜ 'ਚ ਸੀ ਉਹਦਾ ਬੇਲਾ ਸਿੰਘ ਦਾ ਮੁੰਡਾ ਅੱਛਾ ਸਹੀ ਤੇ ਤੁਸੀਂ ਕੋਈ
ਤੁਸੀਂ ਆਪਣੀ ਕੋਈ ਯਾਦ ਜਿਹੜੀ ਹੈ ਉਹਨਾਂ ਦੇ ਨਾਲ ਕੋਈ ਵਕਤ ਜਿਹੜਾ ਗੁਜ਼ਾਰਿਆ ਤੁਸੀਂ, ਕੋਈ ਤੁਹਾਨੂੰ ਗੱਲ ਯਾਦ ਹੈ? ਵਕਤ ਭੈਣ ਭਰਾਵਾਂ ਨਾਲ, ਸਾਰੇ ਭਰਾ ਯਾਦ ਉੱਧਰ ਇਸ ਤਰ੍ਹਾਂ ਬਹਿੰਦੇ ਸਨ, ਜਦੋਂ ਇਕੱਠੇ ਹੋ ਕੇ ਬਹਿੰਦੇ ਹਨ। ਮੈਂ ਅੱਜ ਉਸੇ ਹੀ ਜਗ੍ਹਾ 'ਤੇ ਬੈਠਾ ਹੋਇਆ ਵਾਂ ਜਿੱਥੇ ਕਿ ਸਰਦਾਰ ਬੇਲਾ ਸਿੰਘ ਜੀ ਦੀ ਤਮਾਮ ਔਲਾਦ, ਬਾਲ ਬੱਚਾ, ਤਮਾਮ ਧੀਆਂ ਭੈਣਾਂ ਸਾਰੀਆਂ ਇੱਥੇ ਹੀ ਬੈਠਦੀਆਂ ਸਨ। ਪਿੰਡ ਦੇ ਬਜ਼ੁਰਗ ਬੱਚੇ ਇਹਨਾਂ ਹੀ ਬੋੜਾਂ ਦੀ ਹੇਠ, ਬੋੜਾਂ ਦੀ ਛਾਵੇਂ ਹੀ ਬੈਠਦੇ ਸਨ। ਔਰ ਉਹਨਾਂ ਨੇ ਦੱਸਿਆ ਕਿ ਬਹੁਤ ਹੀ ਪਿਆਰ ਸੀ ਆਪਸ ਦੇ ਵਿੱਚ, ਔਰ ਔਰਤਾਂ ਇੱਕ ਪਾਸੇ ਬਹਿੰਦੀਆਂ ਸਨ, ਬੰਦੇ ਇੱਕ ਪਾਸੇ ਬਹਿੰਦੇ ਸਨ, ਔਰ ਬੜਾ ਪਿਆਰਾ ਮਾਹੌਲ ਸੀ। ਆਓ ਨਾ ਸਾਨੂੰ ਧੀਆਂ ਭੈਣਾਂ ਵਾਲਾ ਬੋਰਡ ਤੁਸੀਂ ਦਿਖਾਓ ਕਿ ਕਿੱਥੇ ਧੀਆਂ ਭੈਣਾਂ ਬਹਿੰਦੀਆਂ ਸਨ। ਆ ਜਾਓ, ਵਾਹ ਅੱਛਾ, ਕਿਤਾਬ ਪੜ੍ਹਦੇ ਸੀ। ਇੱਥੇ ਬਹਿੰਦੇ ਸਨ ਸਾਰੇ? ਇਹਨਾਂ ਦੀ ਛਾਵੇਂ ਜਿਹੜੀਆਂ ਸਨ ਉਹ ਔਰਤਾਂ ਬੈਠਦੀਆਂ ਸਨ। ਔਰ ਇਸ ਪਾਸੇ ਅਗਰ ਤੁਸੀਂ ਨਜ਼ਰ ਮਾਰੋ ਤੇ ਇਸ ਪਾਸੇ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਦਰਖਤ ਸਨ ਇਹਨਾਂ ਦੇ ਥੱਲੇ ਸਾਰੇ ਬੰਦੇ ਬੈਠਦੇ ਸਨ, ਔਰ ਬਕਾਇਦਾ ਤੌਰ 'ਤੇ ਕਿਤਾਬਾਂ ਪੜ੍ਹੀਆਂ ਜਾਂਦੀਆਂ ਸਨ। ਜਿਹੜਾ ਬੰਦਾ ਪੜ੍ਹਿਆ ਲਿਖਿਆ ਹੁੰਦਾ ਸੀ ਉਹ ਕਿਤਾਬ ਪੜ੍ਹਦਾ ਸੀ ਅਤੇ ਬਾਕੀ ਲੋਕ ਜਿਹੜੇ ਸੀ ਉਹ ਕਿਤਾਬਾਂ ਸੁਣਦੇ ਸਨ। ਅੱਛਾ ਜੀ, ਆਓ ਫਿਰ ਤੁਸੀਂ ਸਾਨੂੰ ਘਰ ਵੀ ਦਿਖਾਓ, ਉਹਨਾਂ ਦਾ ਘਰ ਕਿੱਥੇ ਕਰਕੇ ਸੀ? ਹਾਂ, ਧਿਆਨ ਸਿੰਘ, ਹਰਮਾਨ ਸਿੰਘ ਵਾਲਾ, ਸਰਦਾਰ ਬੇਲਾ ਸਿੰਘ ਜੀ ਵਾਲਾ ਘਰ ਜਿਹੜਾ ਸੀ। ਤੁਹਾਡੀ ਕਿੰਨੀ ਉਮਰ ਹੈ ਹੁਣ? ਸੌ ਦੇ ਕਰੀਬ ਹੋ ਗਈ ਹੈ ਤੁਹਾਡੀ? ਹੈ, ਅੱਛਾ ਅੱਛਾ ਅੱਛਾ, ਹਾਂ ਇਸ ਪਾਸੇ ਸੀ ਘਰ। ਅੱਛਾ, ਵੱਡਾ ਘਰ ਸੀ, ਚੰਗਾ ਸੌਖੇ ਪਿੰਡਾਂ ਦੇ ਪਿੰਡ ਦੱਸ ਰਹੇ ਸਨ। ਦੱਸ ਰਹੇ ਨੇ ਕਿ ਸਰਦਾਰ ਬੇਲਾ ਸਿੰਘ ਜੀ ਜਿਹੜੇ ਨੇ ਉਹ ਔਰ ਉਹਨਾਂ ਦੇ ਘਰ ਵਾਲੇ ਕੋਠੇ ਤੇ ਚੜ੍ਹ ਕੇ ਆਵਾਜ਼ ਦਿੰਦੇ ਸਨ ਕਿ ਅਗਰ ਕਿਸੇ ਦੀ ਧੀ ਭੈਣ ਜਵਾਨ ਨੇ ਜਾਂ ਕਿਸੇ ਨੇ ਬਾਲੋ ਸ਼ੈਣੀ। ਅੱਛਾ, ਬਾਲੋ ਸ਼ੈਣੀ, ਇਹ ਜੀ ਤੁਹਾਡੇ ਘਰ ਦਾ ਸਰਦਾਰ ਜਸਵੰਤ ਸਿੰਘ ਜੀ, ਇਹ ਤੁਹਾਡੇ ਘਰ ਦਾ ਬੂਆ ਹੈ ਜਿਹੜਾ ਕਿ ਕੱਚੇ ਘਰ ਨੂੰ ਲੱਗਾ ਹੋਇਆ ਸੀ ਜਿਹੜਾ ਤੁਸੀਂ। ਜਿਹੜਾ ਘਰ ਤੁਹਾਡਾ ਸੀ ਉਹਨੂੰ ਘਰ ਨੂੰ ਲੱਗਾ ਹੋਇਆ ਦਰਵਾਜ਼ਾ, ਅਗਰ ਸਰਦਾਰ ਜਸਵੰਤ ਜੀ ਜੋ ਤੁਹਾਨੂੰ ਬਚਪਨ ਦੀ ਅਗਰ ਕੋਈ ਯਾਦ ਤੁਹਾਨੂੰ ਹੋਏਗੀ ਤੇ ਇਹ ਤੁਹਾਡੇ ਹੀ ਘਰ ਦਾ ਦਰਵਾਜ਼ਾ ਹੈ। ਹਾਂਜੀ, ਇਹ ਉਹੀ ਘਰ ਨੂੰ ਦਰਵਾਜ਼ਾ ਜਿਹੜਾ ਲੱਗਾ ਹੋਇਆ ਜਿਹੜਾ ਕਿ ਪ੍ਰੀ ਪਾਰਟੀਸ਼ਨ ਤੁਹਾਡੇ ਘਰ ਨੂੰ ਲੱਗਾ ਹੋਇਆ ਸੀ। ਇਹ ਬਜ਼ੁਰਗ ਜਿਹੜੇ ਨੇ ਇਹ ਤਕਰੀਬਨ 100 ਸਾਲ ਦੀ ਇਹਨਾਂ ਦੀ ਉਮਰ, ਇਹਨਾਂ ਨੇ ਤੁਹਾਡੇ ਫਾਦਰ ਜੀ ਨੂੰ ਵੀ ਦੇਖਿਆ ਔਰ ਤੁਹਾਡੇ ਦਾਦਾ ਜੀ ਨੂੰ ਵੀ ਦੇਖਿਆ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਦੇਖਦੇ ਰਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ।